वीडियो चल रही है जी। आज बड़े आज यार जरूरी, मेरा ना पता नहीं की वजह नेटवर्क नहीं चल रहा है। उसके गलना से यार कोई मैं भी यानी कि मैंने समझ नहीं आ रहा है भी इन्हें क्या कहा जाए, है ना, की गल कह जाए। वो मैं जिवें थोड़ा मैं गल दस रहा सीगा भी अपने पिंड दे मुंडे आ गए अज अपने कोले, ते वो कहने भी भाई तुसीं जे वेल्ले हो भी आपां चलीए, आपां अपना ट्रैक्टर लेके चलना। मैं चल वड़दे आं भाई जे ट्रैक्टर लेके जाना ट्रैक्टर, कहे नहीं तुसीं भी चलो नाल। मैं ठीक है भाई आपां चल पैने। ते की होया भी असीं भाई ट्रैक्टर ले गए। हुण यार मैनूं आपां नूं तां पता ही नहीं भी किहदा धरना, ना आपां कदे इस पॉलिटिक्स दे विच पाए आं भी इह किहड़े ग्रुप दा धरना है जां किहदा किवें हैगा किवें नहीं हैगा, ना। चलो असीं चुप करके मूँह ढक के आराम नाल जाके विचाले बहि गए, ना आपां माइक बारे बोले, ना कोई आपां गल्लां बातां सुनी गए। सारिया दी जिन्ने भी भरा चल उत्थे बैठे सी उन्हां दी भी हौसला अफजाई हुई, मैनूं ही वधिया लग्गिया जाके। मेरा सच्ची रूह नूं शांति मिली यार भी चल यार, है ना, भी अज वधिया कम हो गया, है ना। अज वेले भी सी ते आपां जा भी आए किवें ना किवें करके, चलो है ना। अपने चल नौजवान किसान एकता वाले धरने तों बाद अज बड़े टाइम बाद, है ना, भी अज भी चल है ना जाए। उत्थे जदों असीं गए बीबियां आईयां हुईयां सी, भरा आए हुए सी, इन्ना सारा ने चा किया यार बड़ा। एक नौजवान मुंडा बोलिया ख्याले कलां तों, बहुत वधिया बोलिया मुंडा यार। वो मैंने सच्ची लग्या, मैं यार भी चल ठीक है, कोई ना कोई तो है ना, उन्होंने टाइम नहीं सी दिता जा रहा भी तू तू भी हजे साड़ी प्लैनिंग है, चलो होंगी भी अगले दिन स्टेज की कोई प्लैनिंग होंगी होनी, है ना। तो पर मुंडा बोलिया यार बढ़िया घेंट गल्लां कीतियां, उन्हें कहना भी बई ए सुपर सीडर है ए फलाना, तो उन्हें नवी चंगी जो दिमाग से उन्हें उस अकॉर्डिंग गल्लां कीतियां, भाषण नहीं आपां नूं कह सकते भी दिलों गल्लां कीतियां उन्हें। उस बारे एक अंकल ने मैक फड़े, अंकल कहिंदे भी ए करके सरकार एवं कर रही है, ये कलाकारों नूं लच्चर जिहड़ा लच्चर लाना है, भी शायद मैं बैठा ही तां करके, है ना। मैं सुनिया गल्लां, चलो वह भी मैं सुनिया, मैं चल वड्डे अपने कोई दिक्कत वाली गल नहीं, तो कहिंदा ये कलाकार आपां नूं खराब करते हैं फलाना धमका। मैं ठीक है जी, कोई दिक्कत वाली गल नहीं, जो थोड़ा लगता तो कोई दिक्कत वाली गल नहीं, थोड़े बच्चे हैं कोई दिक्कत नहीं, तुम्हें कहता ठीक है। चलो अभी धरने से गए, वो मुंडे ने बहुत एप्रीशिएट किया, सारे ने बड़ा प्यार किया उसे, है ना। तो चल एक मैं थोड़िया गल्ला पता है, पर मैं उदो सही नहीं समझा, मैं यार भी ये है ना एक भी कोई होर चीज चल रही है, चल किसी का दिमाग होंगे वो अपने ते ला गया जां कुछ होर करके, चलो आप इन इगनोर नहीं इगनोर कर दें भी, जब तक बंदा अपने ना लेके कवे फिर आप उस चीज़ का जवाब दें तरीके, है ना। तो चल फिर भी अंकल है बड़े कोई दिक्कत नहीं, मैं तुम्हें कोई दिक्कत नहीं जी, अभी तो मैं क्या थोड़े इतने गोडा लगा आया जी, है ना, आपके भरावान करके आए, है ना, कोई असं इतने कोई थोड़ा माइक फड़ नहीं आए, कोई कुछ नहीं करना इस तरह भी आप जनरली, है ना, अपना बनता उन्ना कौना यार, ठीक है ना। साडा मानसा शहर है, साढ़े मानसा के इलाके कोई चंगा काम हो रहा तो साडा उत्थे जाना बनता, असं उत्थे गए हैं, ठीक है, सानूं कोई दिक्कत वाली गल नहीं, है ना। तो असं उत्थे गए, मैं वो इगनोर करती, मैं चल कोई गल नहीं जी, अंकल नूं अपने तवा ला के दस मिनट शांति मिलती है, कोई ला लैण दे, मैं कोई दिक्कत नहीं, पर अंकल असं थोड़ी इतने हैल्प करन आए हैं, है ना, पर तुसीं साडे नाल नफरत ना करो, कोई दिक्कत वाली गल नहीं, है ना। उस तो बाद मैं चलो धरने धुरने ते आए, चल साडे जिहड़े मुंडे सीगे अपने पिंड दे बहुत खुश, कहिंदे भाई बड़ घेंट हो गए ने यार आ गया, है ना, ते आपां कल नूं भी चलना, मां कोई दिक्कत नहीं डालिंग, कल नूं भी चल पाँगे, कोई दिक्कत नहीं। तो मैं हुणी हजे खेड़ खुड़ के आए तो मैं दुध पी खेड़ रही, तो मैंने एक वीडियो देखी, मैनू नहीं सी पता भी वह जिहड़े धरने ते मैं गया उहदा मुखी कौन है जां किहड़े ग्रुप बन्नी, आपां यार उस चीज़ तों लैणा देणा ही कोई नहीं, है ना, आपां तां इहदा किसान गए सी भी चल इहदा सपोर्ट करन। मैं भुल गया वह बंदा कोई सीगा रुलदा सिंह, मैं नहीं जानदा अंकल नूं कौन आ, हो किवें आ, की है, ठीक है ना, चलो किसान आगू होना, है ना, भी मैं मेरे कदे ध्यान च मैनू मेरे दुआ ध्यान। वह बंदा कह रहा कहिंदा जी इस तां इत्थे आवे जिहड़ा मर्जी आवे, असीं माइक तां किसे नूं दिंदे नहीं, है ना। ते उन्हें पहला भी कहना एक बार 25 तरीक नूं धरना लाया, उन्हें साढ़े बराबर धरना लाता, अच्छ तो उन्हें चंगा नहीं समझते। मैं अंकल की गल नूं थोड़ा जिहा मैनूं इस गल ते पिंच लग गया भी पहली गल तो थोनों इस चीज़ का ही नहीं पता है भी असीं धरना क्यों लाया सी, ठीक है। दूजी गल सहुं लगे वाहिगुरू जी, सहुं लगे सच्चे पातशाह, मैं कहना भी श्री गुरु ग्रंथ साहब जी की असीं इत्थे मैक खोण तां ही नहीं थोड़ा, थोनों इन्ना मैक का खतरा क्यों पै जांदा, थोनों एवें क्यों लगता भी थोड़ा मैक ही खोण आया, है ना। अच्छ तां यार थोड़े जवाक हाँ, अच्छा तो कहना भी तुम मूहे लगो भाई तुम फिर एक होर बयान दिता, मैं थोड़ा वीडियो पाऊंगा इतों बाद, उन्होंने एक होर बयान दिता 44 साल हो गए सानू साडा भाषण सुन, अच्छा तो ही भाषण सुन नहीं गए थोड़ा, थोड़ा एवं क्यों लगे थोड़ा मैं खोया, ठीक है, ये क्यों बिहेवियर। फिर तुम कहना यार साढ़े नौजवान तुरते नहीं, नौजवानों तुम बेती, तुम नौजवान की जे थोड़े नाल कोई तुरता तुम बेती थोड़ी मिनट मिनट च कर दें, कि एकता की गल कर रहे हो तुम, ठीक है ना मेरा भाई।
ਤੁਸੀਂ ਜੇ ਸਾਡੇ ਤੋਂ ਤੁਸੀਂ 40-40 ਸਾਲ ਵੱਡੇ ਹੋ, ਅਸੀਂ ਤਾਂ ਥੋੜ੍ਹਾ ਆਦਰ ਕਰਦੇ ਹਾਂ, ਸਾਡੇ ਪਿਓਾਂ ਦੀ ਸਾਡੇ ਦਾਦਿਆਂ ਦੀ ਥਾਂ 'ਤੇ ਹੋ ਤੁਸੀਂ, ਅਸੀਂ ਉਸ ਆਦਰ ਕਰਕੇ ਪਿੰਡੋਂ ਆਪਦਾ ਟਾਈਮ ਕੱਢ ਕੇ ਤੁਹਾਡੇ ਨਾਲ ਤੁਹਾਨੂੰ ਲੱਗੇ ਹਾਂ, ਕਿਉਂਕਿ ਸਾਡੇ ਵੀ ਠੀਕ ਹੈ ਸ਼ਾਇਦ ਤੁਹਾਡੇ ਲਈ ਅਸੀਂ ਕੁਛ ਵੀ ਨਾ ਹੋਈਏ, ਹੈ ਨਾ, ਤੁਹਾਡੇ ਲਈ ਅਸੀਂ ਗਾਉਣ ਵਾਲੇ ਹੋਈਏ ਜਿਵੇਂ ਤੁਸੀਂ ਕਹਿੰਦੇ ਹੋ ਨਾ, ਗਾਉਣ ਵਾਲੇ ਲੱਚਰ ਲਾਣਾ ਕਹਿ ਲਓ ਜਿਵੇਂ ਵੀ ਕਹਿ ਲਓ ਤੁਸੀਂ, ਪਰ ਜਿਹੜੇ ਸਾਨੂੰ ਪਿਆਰ ਕਰਦੇ ਨੇ ਸਾਨੂੰ ਉਹ ਆਪਣਾ ਭਰਾ ਸਾਨੂੰ ਦਿਲ ਦਾ ਟੁਕੜਾ ਮੰਨਦੇ ਨੇ, ਠੀਕ ਹੈ ਨਾ। ਜੇ ਅੱਜ ਇੱਕ ਬੰਦੇ ਨੂੰ ਅਸੀਂ ਇੱਕ ਇੰਨਾ ਕੁ ਮੈਂ ਮਾਣ ਕਰਦਾ, ਜੇ ਮੈਂ ਇੱਕ ਆਵਾਜ਼ ਮਾਰੂੰਗਾ ਤਾਂ 10,000 ਬੰਦਾ ਬੋਲੂਗਾ, ਠੀਕ ਹੈ ਨਾ। ਵੀ ਫਿਰ ਯਾਰ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੋ, ਤੁਸੀਂ ਕਿਹੜੇ ਫਿਰ ਤੁਸੀਂ ਕਹਿੰਦੇ ਹੋ ਜੀ ਨੌਜਵਾਨ ਸਾਡੇ ਨਾਲ ਤੁਰਦੇ ਨਹੀਂ, ਫਲਾਣੇ ਤੁਰਦੇ, ਯਾਰ ਆਹ ਬਿਹੇਵ ਕਿਹੜਾ ਹੁੰਦਾ, ਮੈਨੂੰ ਸਮਝ ਨਹੀਂ ਆਉਂਦੀ, ਠੀਕ ਹੈ ਨਾ। ਅਸੀਂ ਤਾਂ ਜੀ ਸੰਤ ਅਸੀਂ ਤਾਂ ਵੀ ਚੰਗਾ ਨਹੀਂ ਮੰਨਦੇ, ਆਵੇ ਜੀ ਸਾਡੇ ਕਿਹਾ ਵੀ ਦੇਖ ਭਰਾ ਮੁੱਕਦੀ ਗੱਲ ਇਹ ਹੈ, ਠੀਕ ਹੈ। ਅਸ ਮੈਂ ਧਰਨਾ ਕਿਸੇ ਦੇ ਕਿਸੇ ਆਗੂ ਕਰਕੇ ਨਹੀਂ ਧਰਨੇ 'ਤੇ ਜਾਂਦਾ, ਨਾ ਮੈਂ ਕਿਸੇ ਮੈਨੂੰ ਕਿਸੇ ਆਗੂ ਦਾ ਕੋਈ ਮੈਨੂੰ ਘਬਰਾਹਟ ਹੈ ਮੈਨੂੰ ਕਿਸੇ ਆਗੂ ਤੋਂ, ਠੀਕ ਹੈ। ਅਸੀਂ ਕਿਸਾਨਾਂ ਦੀ ਸਪੋਰਟ ਕਰਦੇ ਹਾਂ, ਠੀਕ ਹੈ। ਅਸੀਂ ਚਾਹੁੰਦੇ ਹਾਂ ਭਾਈ ਤੁਸੀਂ ਮਿਹਨਤ ਕਰ ਰਹੇ ਹੋ ਜੇ 40-40 ਸਾਲਾਂ ਤੋਂ, ਅਸੀਂ ਤੁਹਾਡੇ ਨਾਲ ਹਾਂ, ਠੀਕ ਹੈ। ਅਸੀਂ ਉਸ ਚੀਜ਼ ਦੀ ਸਰਾਹਣਾ ਕਰਦੇ ਹਾਂ, ਅਤੇ ਨਾ ਅਸੀਂ ਉਹਦਾ ਮੈਕ ਫੜ ਕੇ ਤੁਹਾਡੇ ਤੋਂ ਖੋਹ ਕੇ ਮੈਕ, ਅਸੀਂ ਉਹਦਾ ਸਿਹਰਾ ਆਪਦੇ ਸਿਰ ਰੱਖਣਾ। ਸਾਡਾ ਕੰਮ ਕਿੱਤਾ ਕਲਾਕਾਰੀ ਦਾ ਸਾਡਾ ਚੱਲੀ ਜਾਊ, ਚਾ ਜਿਹੜੀ ਖੇਤੀ ਮਾੜੀ ਮੋਟੀ ਕਰਦੇ ਉਹ ਵੀ ਸਾਡੀ ਚੱਲੀ ਜਾਊ, ਠੀਕ ਹੈ। ਅਸੀਂ ਪਹਿਲਾਂ ਕਿੰਨਾ ਤੁਹਾਡੇ ਵਿੱਚ ਆ ਕੇ ਤੁਹਾਡੇ ਮਾਈਕ ਖੋਲ੍ਹੇ, ਠੀਕ ਹੈ। ਅਸੀਂ ਐਜ਼ ਆ ਸਾਡਾ ਰਿਸਪੋਂਸੀਬਿਲਿਟੀ ਬਣਦੀ ਹੈ ਵੀ ਇੱਕ ਕਿਸਾਨ ਦਾ ਪੁੱਤ, ਹੈ ਨਾ, ਸਾਨੂੰ ਵੀ ਉਹੀ ਲੋਕ ਸੁਣਦੇ ਨੇ, ਉਹੀ ਮਾਨਸਾਰੇ ਲੋਕ ਪੱਟਾਂ 'ਚ ਥਾਪੀ ਮਾਰ ਕੇ ਕਹਿੰਦੇ ਨੇ ਵੀ ਇਹ ਸਾਡਾ ਭਰਾ ਹੈ, ਉਹਨਾਂ ਕਰਕੇ ਗਏ ਹਾਂ, ਨਾ ਮੈਂ ਤੇਰੇ ਕਰਕੇ ਆਇਆ ਸੀ ਅਤੇ ਨਾ ਮੈਂ ਤੇਰੇ ਕਰਕੇ ਕਦੇ ਆਉਣਾ, ਠੀਕ ਹੈ ਨਾ। ਵੀ ਧਰਨਿਆਂ ਦੇ ਵਿੱਚ ਸਿਆਸਤਾਂ ਨਾ ਕਰਿਆ ਕਰੋ ਮੇਰਾ ਵੀਰ, ਠੀਕ ਹੈ। ਬਸ ਮੈਨੂੰ ਹੈਗੇ ਤੁਸੀਂ ਸਭ ਤੋਂ ਵੱਡੇ ਹੋ, ਠੀਕ ਹੈ, ਪਰ ਮੈਨੂੰ ਇਸ ਚੀਜ਼ ਦਾ ਬਹੁਤ ਬੁਰਾ ਲੱਗਿਆ, ਹੈ ਨਾ। ਅਸੀਂ ਜਿੰਨਾ ਕਰਕੇ ਜਿੰਨਾ ਬੰਦਿਆਂ ਕਰਕੇ ਗਏ ਹਾਂ ਯਾਰ, ਉਹਨਾਂ ਨੂੰ ਪਤਾ ਸਾਡੀ ਵੈਲਿਊ ਕੀ ਹੈ, ਠੀਕ ਹੈ ਨਾ। ਉਹਦੇ 'ਤੇ ਯਾਨੀ ਕਿ ਤੁਸੀਂ ਕਹਿ ਰਹੇ ਹੋ ਅਸੀਂ ਤਾਂ ਜੀ ਉਹਨੂੰ ਬਹਿਣਾ ਬਹਿ ਜੇ, ਸਾਨੂੰ ਕੋਈ ਦਿੱਕਤ ਨਹੀਂ ਯਾਰ ਧਰਨਾ ਲਾਉਣ ਨੂੰ, ਅਸੀਂ ਕੋਈ ਨਾ ਤੁਹਾਡੀ, ਮੈਂ ਜਦੋਂ ਧਰਨਾ ਲਾਇਆ ਨਾ ਅਸੀਂ, ਉਹ ਧਰਨਾ ਕਿਉਂ ਲਾਇਆ ਗਿਆ ਅਸਲ ਦੇ ਵਿੱਚ, ਉਹ ਧਰਨਾ ਕਿਉਂ ਲਾਇਆ ਗਿਆ ਜਿਹੜਾ ਨੌਜਵਾਨ ਕਿਸਾਨ ਏਕਤਾ, ਮੈਂ ਤੇ ਭਾਂਦੇ ਨੇ ਚੱਲ ਜਿਵੇਂ ਵੀ ਕੀਤਾ, ਉਹ ਤਾਂ ਕੀਤਾ ਗਿਆ ਕਿਉਂਕਿ ਆਹ ਬਿਹੇਵ ਹੁੰਦਾ ਹਰੇਕ ਧਰਨੇ 'ਤੇ ਵੀ ਯਾਰ ਤੁਸੀਂ ਜੇ ਕਲਾਕਾਰ ਵੱਗ ਗਿਆ ਤਾਂ ਵੀ ਲੰਡੂ ਹੈ, ਜੇ ਨਹੀਂ ਗਿਆ ਤਾਂ ਵੀ ਲੰਡੂ ਹੈ। ਹਾਂ ਜੀ ਹਾਂ ਅਸੀਂ ਕਲਾਕਾਰਾਂ ਤੋਂ ਕੀ ਲੈਣਾ ਫਿਰ, ਠੀਕ ਹੈ ਭਰਾ, ਅਸੀਂ ਤਾਂ ਕਹਿੰਦੇ ਨਹੀਂ ਵੀ ਸਾਥੋਂ ਕੀ ਲੈਣਾ ਤੁਸੀਂ, ਠੀਕ ਹੈ ਨਾ। ਵੀ ਜੇ ਤੁਸੀਂ ਸੱਚੀ ਹੋ ਕਿਸੇ ਦਾ ਯਾਰ, ਤੁਸੀਂ ਸੱਚੀ ਹੋ ਕਹਿੰਦੇ ਹੋ ਵੀ ਏਕਾ ਹੋਵੇ, ਤਾਂ ਨਫ਼ਰਤ ਦੀ ਰਾਜਨੀਤੀ ਬੰਦ ਕਰੋ ਮੇਰਾ ਵੀਰ, ਠੀਕ ਹੈ ਨਾ। ਅਸੀਂ ਵੀ ਆਮ ਘਰਾਂ 'ਚੋਂ ਹਾਂ ਯਾਰ, ਅਸੀਂ ਕਿਹੜਾ ਕੋਈ ਸਾਲਾ ਕਲਾਕਾਰ ਜੀ, ਅਸੀਂ ਮੈਕ ਲੈ ਕੇ ਜੰਮੇ ਸੀ, ਠੀਕ ਹੈ ਨਾ। ਅਸੀਂ ਸਾਰੇ ਚਾਹੁੰਦੇ ਯਾਰ ਸਾਰੇ ਕਿਸਾਨ ਇਕੱਠੇ ਹੋਵੋ ਸਾਰੇ, ਅਸੀਂ ਇਸ ਤਰ੍ਹਾਂ ਨਾਲ ਤੁਸੀਂ ਕਰੋ ਭਾਈ, ਅਸੀਂ ਤੁਹਾਡੇ ਪਿੱਛੇ ਹਾਂ। ਪਰ ਜੇ ਤੁਸੀਂ ਯਾਰ ਆਹ ਕੰਮ ਕਰੋਗੇ ਯਾਰ, ਇਹ ਕਿੱਦਾਂ ਚੱਲੂਗਾ ਮੈਨੂੰ ਦੱਸੋ, ਠੀਕ ਹੈ ਨਾ। ਵੀ ਯਾਰ ਇੱਕ ਸਟੇਜ ਆ ਯਾਰ, ਠੀਕ ਹੈ, ਅਸੀਂ ਸਾਰੇ ਕਹਿੰਦੇ ਯਾਰ ਵੀ ਤੁਸੀਂ 60 ਤੋਂ ਵੱਡੇ ਹੋ, ਤੁਸੀਂ ਮਾਈਕ 'ਤੇ ਬੋਲੋ ਯਾਰ, ਕਿ ਸਾਡਾ ਬੈਠਣ ਦਾ ਹੱਕ ਵੀ ਨਹੀਂ, ਠੀਕ ਹੈ ਨਾ। ਜੇ ਅੱਗੇ ਧਰਨਾ ਲਾ ਤਾਂ ਇਸ ਤਾਂ ਉਹਨੂੰ ਚੰਗਾ ਨਹੀਂ ਸਮਝਿਆ, ਕਿਉਂ ਨਹੀਂ ਚੰਗਾ ਸਮਝਿਆ ਧਰਨੇ 'ਤੇ ਬਈ, ਅਸੀਂ ਇਹੋ ਜਿਹਾ ਧਰਨੇ 'ਚ ਕੀ ਕਰਤਾ, ਸਾਡੀ ਆਪਦੀ ਮਰਜ਼ੀ, ਕਿਉਂਕਿ ਸਾਨੂੰ ਤੁਸੀਂ ਆਪਦਾ ਹਿੱਸਾ ਹੀ ਨਹੀਂ ਮੰਨਦੇ, ਅਸੀਂ ਧਰਨਾ ਤਾਂ ਅੱਡ ਲਾਇਆ। ਨੌਜਵਾਨ ਕਿਸਾਨ ਏਕਤਾ ਉੱਦਾਂ ਤੁਸੀਂ ਕਹਿੰਦੇ ਵੀ ਬਜ਼ੁਰਗ ਧਰਨਿਆਂ 'ਤੇ ਜਾਂਦੇ ਨੇ, ਮੁੰਡਾ ਕੋਈ ਨਹੀਂ ਜਾਂਦਾ ਯਾਰ, ਜੇ ਮੁੰਡੇ ਹੋਣੇ ਤੁਸੀਂ ਉਹਨਾਂ ਦੀ ਬੇਇੱਜ਼ਤੀ ਕਰਨ ਲੱਗ ਜਾਂਦੇ ਹੋ, ਅੱਜ ਤਾਂ ਇਹਨੂੰ ਚੰਗਾ ਨਹੀਂ ਮੰਨਦੇ, ਇਸੇ ਡਰ ਕਰਕੇ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਸੀ ਵੀ ਤੇਰਾ ਧਰਨਾ ਇਹ, ਠੀਕ ਹੈ ਨਾ। ਨਾ ਅਸੀਂ ਕਦੇ ਮੈਂ ਸੋਚ ਕੇ ਗਿਆ ਵੀ ਫਲਾਣੇ ਦਾ ਧਰਨਾ ਪੂਰੀ ਸਪੋਰਟ, ਅਸੀਂ ਤਾਂ ਪੋਲੀਟੀਕਲ ਰਸਤਾ ਸਾਡਾ ਅਸੀਂ ਪ੍ਰੋਪੋਗੰਡੇ 'ਚ ਪੈਂਦੀ ਨਹੀਂ ਵੀ ਕਿਹਦਾ ਧਰਨਾ ਕਿਹਦਾ ਝੰਡਾ ਚੱਕ ਕੇ ਅਸੀਂ ਤੁਰਨਾ, ਨਾ ਅਸੀਂ ਨੰਬਰ ਕੁੱਟਣ ਖਾਤਰ ਜਾਂਦੇ ਹਾਂ ਭਰਾ, ਨਾ ਸਾਨੂੰ ਭਾਸ਼ਣ ਦੇਣ ਦਾ ਸ਼ੌਂਕ ਹੈ, ਨਾ ਅਸੀਂ ਵੋਟਾਂ ਬਣਾਉਣੀਆਂ ਨੇ, ਸਾਡਾ ਵਧੀਆ ਕੰਮ ਕਾਰ ਚੱਲਦਾ ਵੀਰੇ, ਠੀਕ ਹੈ ਨਾ। ਅਸੀਂ ਕੀ ਕਿਸੇ ਤੋਂ ਲੈਣਾ ਯਾਰ, ਠੀਕ ਹੈ ਨਾ। ਸਰ ਸਾਡਾ ਫਰਜ਼ ਬਣਦਾ, ਹੈ ਨਾ, ਵੀ ਮੈਂ ਤੁਹਾਨੂੰ ਉਹ ਮੈਂ ਵੀਡੀਓ ਵੀ ਤੁਹਾਨੂੰ ਹੁਣ ਮੈਂ ਇਹ ਤੋਂ ਬਾਅਦ ਪਾਊਂਗਾ, ਤੁਸੀਂ ਦੇਖ ਲਿਓ ਵੀ ਕੀ ਬਿਆਨਬਾਜ਼ੀ ਆ ਉਹ, ਅੱਜ ਤਾਂ ਚੰਗਾ ਨਹੀਂ ਮੰਨਿਆ। ਮੈਨੂੰ ਪਤਾ ਤੁਸੀਂ ਨਹੀਂ ਚੰਗਾ ਮੰਨਦੇ ਯਾਰ, ਜੇ ਤੁਸੀਂ ਸਾਨੂੰ ਚੰਗਾ ਮੰਨਦੇ ਹੋ ਸਾਨੂੰ ਧਰਨਾ ਮਾਰ ਲਾਉਣ ਦੀ ਕੀ ਲੋੜ ਸੀ ਅੱਡ, ਰੌਲਾ ਯਾਰ ਅਸੀਂ ਤੁਹਾਡੀ ਕੋਈ ਮੈਕ ਥੋੜ੍ਹੀ ਕੌਣ ਲੱਗੇ ਹਾਂ, ਜਾਂ ਅਸੀਂ ਵੀਰੇ ਸਿਆਸਤ ਨਹੀਂ ਕਰਨ ਲੱਗੇ ਅੰਕਲ, ਮੈਂ ਤੁਹਾਨੂੰ ਇਹੀ ਦੱਸਣ ਲੱਗਿਆ, ਠੀਕ ਹੈ। ਅੱਜ ਚਲੋ ਤੁਸੀਂ ਜੋ ਵੀ ਬਿਆਨ ਦਿੱਤਾ, ਅੱਜ ਧਰਨੇ 'ਤੇ ਆ ਗਏ, ਗਲਤੀ ਹੋ ਗਈ, ਕੱਲ੍ਹ ਤੋਂ ਕੋਈ ਧਰਨੇ 'ਤੇ ਨਹੀਂ ਆਵਾਂਗੇ ਅਸੀਂ, ਠੀਕ ਹੈ। ਜੇ ਤੁਹਾਨੂੰ ਬੁਰਾ ਲੱਗਦਾ ਵੀ ਭਾਈ ਅਸੀਂ ਕੋਈ ਗਲਤ ਕੰਮ ਕਰ ਰਹੇ ਹਾਂ ਜਾਂ ਕੋਈ ਤੁਹਾਡੀ ਜਾਨ 'ਚ ਫਰਕ ਪੈ ਰਿਹਾ ਇਸ ਚੀਜ਼ ਨਾਲ, ਕੋਈ ਦਿੱਕਤ ਨਹੀਂ ਹੈਗੀ। ਜੋ ਸਾਨੂੰ ਸਪੋਰਟ ਕਰੂਗਾ, ਜਿਹੜਾ ਸਾਨੂੰ ਪਿਆਰ ਮੁਹੱਬਤ ਨਾਲ ਕਹੂਗਾ ਵੀ ਭਾਈ ਆ ਜਾਓ ਤੁਸੀਂ, ਅਸੀਂ ਉੱਥੇ ਵਗਾਇਆ ਕਰਾਂਗੇ ਭਾਈ, ਅਸੀਂ ਕੱਲ੍ਹ ਤੋਂ ਨਹੀਂ ਆਇਆ ਕਰਾਂਗੇ, ਠੀਕ ਹੈ ਨਾ ਜੀ। ਪਰ ਸਾਲਾ ਆਹ ਦੇਖ ਕੇ ਬਹੁਤ ਬੈਡ ਬਿਹੇਵ, ਬੁਰਾ ਲੱਗਦਾ ਯਾਰ ਵੀ ਕੀ ਗੱਲ ਹੈ। ਮੈਂ ਤੁਹਾਨੂੰ ਸ਼ਾਇਦ ਵੀਡੀਓ ਵੀ ਦਿਖਾਈ ਦੇਵਾਂ, ਇੱਕ ਮਿੰਟ ਤੁਹਾਨੂੰ ਮੈਂ ਇੱਥੇ ਪਈ ਹੋਊਗੀ, ਵੀ ਯਾਰ ਸਾਡਾ ਮੋਟਿਵ ਕੋਈ ਰਾਜਨੀਤੀ ਕਰਨਾ ਨਹੀਂ ਹੈਗਾ ਵੀ ਜੋ ਅਸੀਂ ਜਾ ਕੇ ਰੋਟੀਆਂ ਸੇਕੀ, ਅਸੀਂ ਅਸੀਂ ਤਾਂ ਯਾਰ ਐਜ਼ ਆ ਬ੍ਰਦਰ, ਐਜ਼ ਆ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਵੀ ਕਿਸਾਨ, ਹੈ ਨਾ, ਤੁਹਾਡੇ ਨਾਲ ਤੁਰਨ ਦੀ ਕੋਸ਼ਿਸ਼ ਕੀਤੀ ਅਸੀਂ, ਕੋਈ ਯਾਨੀ ਕਿ ਅਸੀਂ ਵੋਟਾਂ ਨਹੀਂ ਲੈਣੀਆਂ। ਮੈਂ ਵੀਡੀਓ ਭਾਲਦਾ ਵੀਰੇ ਇੱਕ ਮਿੰਟ ਦਾ,
ਜੇ ਮੈਨੂੰ ਲੱਭ ਗਈ ਆ ਵੀਡੀਓ ਆ ਦਿਖਾ ਰਹੇ ਜੇ ਮੈਨੂੰ ਚੱਲਦੀ ਮੈਨੂੰ ਘਰਦਿਆਂ ਨੇ ਦੱਸਿਆ ਕਹਿੰਦੇ ਮੈਂ ਸਵੇਰੇ ਮੈਂ ਘਰਦਿਆਂ ਨਾਲ ਗੱਲ ਕਰ ਰਿਹਾ ਸੀ ਮੈਂ ਵੀ ਸਵੇਰੇ ਧਰਨੇ ਤੇ ਜਾਣਾ ਤੇ ਗੁਰੂ ਘਰ ਦੇ ਕਹਿੰਦੇ ਵੀ ਉਹ ਤੇਰੇ ਬਾਰੇ ਕੋਈ ਬੋਲ ਰਿਹਾ ਸੀਗਾ ਵੀ ਐਂ ਕਰਕੇ ਵੀ ਇਹਨੇ ਐਂ ਕੀਤਾ ਸਾਨੂੰ ਤਾਂ ਚੰਗਾ ਨੀ ਲੱਗਦਾ ਮੈਂ ਯਾਰ ਕਮਾਲ ਦੀ ਗੱਲ ਹੈ ਵੀ ਹਨਾ ਮੈਨੂੰ ਤਾਂ ਪਤਾ ਵੀ ਨੀ ਵੀ ਕੌਣ ਕਿਹਦਾ ਧਰਨਾ ਸੀ ਮਾਨਸਾ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੰਵਰ ਗਰੇਵਾਲ ਤੇ ਹਰਪ੍ਰੀਤ ਚਾਹੀਦੀ ਹੈ ਨਹੀਂ ਸਮਝਦੇ ਹਨ ਚਾਹੀਦੀ ਹੈ ਉਧਰ ਕਿਸਾਨ ਆਗੂ ਰੁਲਦੂ ਸਿੰਘ ਨੇ ਕਿਹਾ ਹੈ ਕਿ 25 ਸਤੰਬਰ ਨੂੰ ਪੰਜਾਬ ਬੰਦ ਦੇ ਮੌਕੇ ਤੇ ਸਿੱਧੂ ਮੂਸੇਵਾਲੇ ਨੇ ਬਰਾਬਰ ਦਾ ਧਰਨਾ ਲਗਾਇਆ ਸੀ ਜਿਸ ਨੂੰ ਉਹ ਚੰਗਾ ਨਹੀਂ ਸਮਝਦੇ ਹਨ ਹੁਣ ਗੱਲ ਪਤਾ ਕੀ ਗੱਲ ਹੈ ਵੀ ਜੇ ਤਾਂ ਯਾਰ ਧਰਨਾ ਤੁਸੀਂ ਜੇ ਤਾਂ ਤੁਸੀਂ ਚੁੱਪ ਕਰਕੇ ਬੈਠੇ ਹੋ ਫਿਰ ਤੁਸੀਂ ਮਾੜੇ ਹੋ ਜੇ ਤੁਸੀਂ ਕੁਛ ਕਰ ਲਿਆ ਫਿਰ ਤੁਸੀਂ ਤੁਹਾਨੂੰ ਕਹਿ ਦੇਣਗੇ ਵੀ ਏਜੰਸੀਆਂ ਦੇ ਬੰਦੇ ਨੇ ਆਪਣੇ ਧਰਨੇ ਨੂੰ ਨਾਕਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਹੋਰ ਕਰ ਰਹੇ ਨੇ ਵੀ ਯਾਰ ਆਹ ਘਟੀਆ ਰਾਜਨੀਤੀ ਯਾਰ ਨਾ ਕਰਿਆ ਕਰੋ ਠੀਕ ਹੈ ਨਾ ਅਸੀਂ ਕੀ ਲੈਣਾ ਯਾਰ ਹਨਾ ਠੀਕ ਹੈ ਨਾ ਸਾਡਾ ਫਰਜ਼ ਬਣਦਾ ਸਾਨੂੰ ਇਨਸਾਨੀ ਤੌਰ 'ਤੇ ਸਾਨੂੰ ਲੱਗਦਾ ਵੀ ਸਾਨੂੰ ਜਾਣਾ ਚਾਹੀਦਾ ਯਾਰ ਪਰ ਮੈਂ ਇੱਕੋ ਹੀ ਗੱਲ ਕਹਿਣਾ ਵੀ ਯਾਰ ਸੱਚੀ ਹੋ ਜੇ ਤੁਸੀਂ ਸੱਚੀ ਹੋ ਭਲਾ ਚਾਹੁੰਦੇ ਹੋ ਠੀਕ ਹੈ ਚਲੋ ਮੈਂ ਤਾਂ ਯਾਰ ਕੋਈ ਦਿੱਕਤ ਨਹੀਂ ਹੈਗੀ ਹੈ ਨਾ ਕੋਈ ਇਸ਼ੂ ਵਾਲੀ ਗੱਲ ਨਹੀਂ ਪਰ ਹੋਰ ਬਹੁਤ ਨੌਜਵਾਨ ਨੇ ਡਾਰਲਿੰਗ ਠੀਕ ਹੈ ਅੰਕਲ ਜੀ ਬਹੁਤ ਨੌਜਵਾਨ ਨੇ ਆਪਾਂ ਸਾਰਿਆਂ ਨੂੰ ਜੋੜਨਾ ਆਪਾਂ ਕਿਸੇ ਨੂੰ ਤੋੜਨਾ ਨਹੀਂ ਹੈਗਾ ਨਾ ਠੀਕ ਹੈ ਜਿੰਨੇ ਜਿੰਨੇ ਵੀ ਆਉਂਦੇ ਨਾ ਜੋ ਵੀ ਆਉਂਦੇ ਨਾ ਦਿਲ ਲੈ ਕੇ ਆਉਂਦਾ ਧਰਨੇ 'ਤੇ ਜੋ ਵੀ ਕੋਈ ਵੀ ਪਹੁੰਚਦਾ ਨਾ ਉਹਦਾ ਕਾਲਜ 'ਚ ਅੱਗ ਹੈ ਉਹ ਤਾਂ ਆਉਂਦਾ ਵੀ ਯਾਰ ਮੈਂ ਹੁਣ ਆਪਣੀਆਂ ਸਾਰਿਆਂ